जो सू भर्ती किया गया तो सूँ कहा गया कि 3 साल बाद नौकरी जी रेगुलर करती है तो वह 3 साल बाद जो 5 बार लंघ गए 15 साल हो गए हैं असं उमें ही कच्चे नौकरी कर रहे हैं। मैं उस भले पुरुष को पूछना चाहना कि सानू तनखा मिलती है 12,000 एक MLA मोबाइल पत्ता मिलता 30,000 रुपया जबकि अच्छ 500 रुपया मोबाइल चलाओ तो 3 महीने की जिम्मे अनलिमिटेड कॉलिंग करी चलो अनलिमिटेड डाटा यूज करो उन्होंने तो 30,000 रुपया मोबाइल पत्ता मिल रहा। दूजे पास अभी जो 24-24 घंटे ड्यूटियां करते हैं सानू 12,000 तनखा मिल रही है कितने से अर्थशास्त्री इन्हों के जी भी साढ़े मीटिंग करनी है वो चलती हड़ताल के दौरान साढ़े मीटिंग करो जेकर कोई सिट्टा निकलेगा तो असी हड़ताल चक देंगे वरना यह दरिया इस तरह विछिया रहनगियाँ तो असी इस तरह सरकार का पिट स्यापा कर देंगे। अज फिर पंजाब दे विच सरकारी बसा की ब्रेक लग चुकी है। PRTC पनबस से रोडवेज की बस के जोड़े मुलाजम है उन्होंने हड़ताल कर दी गई है। तस्वीर लुधियाने दिया बस स्टैंड की तस्वीर ने जिथे कि हड़ताल की हुई है बस मुलाजमान की हड़ताल है। लुधियाना के बस स्टैंड की तस्वीर ने अपनी मंगा लैके लगातार हड़ताल की जा रही है। लुधियाने की बस स्टैंड तस्वीर ने तुम दे सकते हो साढ़े ना इतने कुछ जोड़े बस जोड़े मुलाजम है वो इतने मौजूद है इन्होंने असं गल करते हैं। हाँ जी बई जी की नाम है जी? मेरा नाम गुरप्रीत बड़ैच है। मैं डिपू मीत प्रधान पन बस कॉन्ट्रैक्ट वर्कर यूनियन। असं अज 6 तरीक तो अणमिथे समय की हड़ताल से चले गए हैं। PRTC तो पन बस पंजाब के जो ट्रांसपोर्ट दो अदारे ने क्योंकि असी इन महकमे पिछले तकरीबन 15 सालों तो आउटसोर्स से कॉन्ट्रैक्ट पर काम कर रहे हैं। जो सू भर्ती किया गया तो सूँ कहा गया कि 3 साल बाद नौकरी जी रेगुलर करती जाएगी तो वह 3 साल बाद जो 5 बार लंघ गए हैं 15 साल हो गए हैं असं उमें ही कच्चे नौकरी कर रहे हैं। सो जिहड़ी मौजूदा कैप्टन सरकार आ जदों सत्ता विच आउंदी आ तां तलवंडी साहिब दी पवित्र धरती ते गुटका साहिब हाथ विच फड़ के इन्हां ने सौं खाधी सी कि घर घर नौकरी देवांगा पंजाब दे कच्चे कामियां दी नौकरी रेगुलर कीती जाएगी ते पंजाब चों नशा 4 हफ्तिआं च खत्म कीता जाऊगा। पंजाब दे जिहड़े लोग ने धार्मिक मुद्दिआं नाल कितें ज़्यादा जुड़े ने ते इन्हां नूं वोटां पातीआं पर अज तकरीबन 4.5 साल लंघे ने पंजाब दा इक वी कच्चा काम रेगुलर नहीं कीता गया। असीं पिछले लंबे समय तों संघर्ष करदे आ रहे हां। पिछे जे मीटिंगां दा दौर चलिया ट्रांसपोर्ट मंत्री पंजाब वित्त मंत्री पंजाब ते मुख्यमंत्री पंजाब तक दे नाल मीटिंगां होईयां जिन्हां विच सिर्फ उन्हां ने सानू लारे लप्पे ही लाए ने ते सानू भरोसे ही दे सके ने कि थोड़ियां नौकरियां जिहड़ियां रेगुलर कीतीआं जाणगीआं पर जदों अज हुण सरकार दे 4 महीने रह गए ने तां सानू मजबूरन क्योंकि इन्हां ने सिर सवाए लारिआं तों सानू दित्ता कुछ नहीं अज असीं मजबूर हो के अणमिथे समय की जिहड़ी हड़ताल आ उहदा ऐलान कीता। ਤੁਹਾਨੂੰ ਕੀ ਲੱਗਦਾ ਤੁਸੀਂ ਜਿਹੜੇ ਅਣਮਿੱਥੇ ਸਮੇਂ ਦੀ ਜਿਹੜੇ ਹੜਤਾਲ ਕੀਤੀ ਹੈ ਸਰਕਾਰ ਤੁਸੀਂ ਕਹਿੰਦਾ ਪਿਛਲੇ ਮੀਟਿੰਗਾਂ ਵੀ ਹੋਈਆਂ ਕੋਈ ਗੱਲਬਾਤ ਨਹੀਂ ਹੋਈ ਤੁਹਾਨੂੰ ਕੀ ਲੱਗਦਾ ਹੁਣ ਮੀਟਿੰਗ ਕਿੰਨੀ ਜਲਦ ਹੋ ਸਕਦੀ ਹੈ ਔਰ ਸੁਣਵਾਈ ਹੋ ਸਕਦੀ ਹੈ ਇਸ ਚੀਜ਼ ਦੇ ਉੱਪਰ? ਦੇਖੋ ਮੀਟਿੰਗਾਂ ਦੇ ਲਈ ਤਾਂ ਉਹ ਹੁਣ ਵੀ ਬੁਲਾ ਰਹੇ ਨੇ ਉਹ ਕਹਿੰਦੇ ਤੁਸੀਂ ਹੜਤਾਲ ਖਤਮ ਕਰੋ ਸਾਡੇ ਨਾਲ ਆ ਕੇ ਮੀਟਿੰਗ ਕਰ ਲਓ ਪਰ ਅਸੀਂ ਕਿਉਂਕਿ ਪੁਰਾਣੀ ਜਿਹੜੀ ਸਾਡੇ ਅਸੀਂ ਇਹਨਾਂ ਨਾਲ ਨਿਬੜ ਚੁੱਕੇ ਹਾਂ ਇਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਹੋਈਆਂ ਨੇ ਉਹਦਾ ਰਿਜ਼ਲਟ ਇਹੀ ਕੱਢਿਆਗਾ ਕਿ ਸਿਰਫ ਲਾਰੇ ਲਾਉਂਦੇ ਨੇ। ਸੋ ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜੀ ਵੀ ਸਾਡੇ ਨਾਲ ਮੀਟਿੰਗ ਕਰਨੀ ਆ ਉਹ ਚਲਦੀ ਹੜਤਾਲ ਦੇ ਦੌਰਾਨ ਸਾਡੇ ਨਾਲ ਮੀਟਿੰਗ ਕਰੋ ਜੇਕਰ ਕੋਈ ਸਿੱਟਾ ਨਿਕਲੇਗਾ ਤਾਂ ਅਸੀਂ ਹੜਤਾਲ ਚੱਕ ਦਿਆਂਗੇ ਵਰਨਾ ਇਹ ਦਰੀਆਂ ਇਸੇ ਤਰ੍ਹਾਂ ਵਿਛੀਆਂ ਰਹਿਣਗੀਆਂ ਤੇ ਅਸੀਂ ਇਸੇ ਤਰ੍ਹਾਂ ਸਰਕਾਰ ਦਾ ਪਿੱਟ ਸਿਆਪਾ ਕਰ ਦਿਆਂਗੇ। ਕਿੰਨੀ ਚਿਰ ਜੇ ਆਪਾਂ ਗੱਲ ਕਰੀਏ ਤੁਸੀਂ ਅਣਮਿੱਥੇ ਸਮੇਂ ਲਈ ਰੱਖੀ ਆ ਇਹ ਆਪਣੀਆਂ ਜਿਹੜੀ ਹੜਤਾਲ ਰੱਖ ਲਈ ਆ ਤੁਹਾਨੂੰ ਲੱਗਦਾ ਇਹਦੇ ਨਾਲ ਜਿਹੜੇ ਆਮ ਲੋਕ ਆ ਉਹ ਕਾਫੀ ਪਰੇਸ਼ਾਨਗੀ ਉਹਨਾਂ ਨੂੰ ਆ ਰਹੀ ਕਈਆਂ ਨੇ ਕੰਮਾਂ ਤੇ ਜਾਣਾ ਹੁੰਦਾ ਵਾ ਆਪਣੇ ਹਰੇਕ ਦੇ ਅਲੱਗ ਅਲੱਗ ਕੰਮ ਹੁੰਦੇ ਤੁਹਾਨੂੰ ਲੱਗਦਾ ਲੋਕ ਪਰੇਸ਼ਾਨ ਹੋ ਰਹੇ ਨੇ ਸੀ? ਬਿਲਕੁਲ ਜੀ ਦੇਖੋ ਪੰਜਾਬ ਰੋਡਵੇਜ਼ ਤੇ ਜਿਹੜੀ PRTC ਆ ਇਹਦੇ ਵਿੱਚ ਤਕਰੀਬਨ 27 ਤੋਂ 28 ਕੈਟਾਗਰੀਆਂ ਜਿਹੜੀਆਂ ਨੇ ਉਹ ਫ੍ਰੀ ਜਾਂ ਰਹਿਤੀ ਦਰਾਂ ਤੇ ਸਫ਼ਰ ਕਰ ਰਹੀਆਂ ਨੇ। ਉਹਨਾਂ ਨੂੰ ਸਿਰਫ ਸਰਕਾਰੀ ਅਦਾਰੇ ਹੀ ਜਿਹੜੇ ਨੇ ਉਹ ਫ੍ਰੀ ਸਫ਼ਰ ਕਰਾ ਰਹੇ ਨੇ ਪ੍ਰਾਈਵੇਟ ਵਾਲੇ ਪੈਸੇ ਲੈਂਦੇ ਨੇ। ਸਾਨੂੰ ਪਤਾ ਕਿ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਪਰ ਸਾਡੀਆਂ ਜਿਹੜੀਆਂ ਅਸੀਂ ਮਜਬੂਰ ਹੋ ਕੇ ਕਦਮ ਚੱਕਿਆ ਹੈਗਾ ਅਸੀਂ 8 ਤੋਂ 10 ਹਜ਼ਾਰ ਦੀਆਂ ਨਿਗੂਣੀਆਂ ਤਨਖਾਹਾਂ 'ਤੇ ਨੌਕਰੀਆਂ ਕਰ ਰਹੇ ਹਾਂ। ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਅੱਜ ਦੀ ਮਹਿੰਗਾਈ ਦੇ ਜ਼ਮਾਨੇ ਵਿੱਚ 8-10 ਹਜ਼ਾਰ ਨਾਲ ਘਰ ਚਲਾਉਣੇ ਬਹੁਤ ਔਖੇ ਨੇ। ਸੋ ਇਹ ਕਦਮ ਅਸੀਂ ਬਹੁਤ ਸੋਚ ਸਮਝ ਕੇ ਅਤੇ ਮਜਬੂਰ ਹੋ ਕੇ ਚੱਕਿਆ ਹੈ। ਮੇਨ ਤੁਹਾਡੀ ਜਿਹੜੀ ਮੁੱਖ ਮੰਗ ਹੈ ਉਹ ਕਿਹੜੀ ਆ ਸਰਕਾਰ ਦੇ ਅੱਗੇ? ਸਾਡੀ ਜਿਹੜੀ ਮੁੱਖ ਮੰਗ ਆ ਇੱਕੋ ਇੱਕ ਮੰਗ ਆ ਸਾਡੀਆਂ ਨੌਕਰੀਆਂ ਰੈਗੂਲਰ ਕੀਤੀਆਂ ਜਾਣ। ਅਤੇ ਜੇ ਹੁਣ ਜੇ ਤੁਸੀਂ ਹੜਤਾਲ ਕਰ ਦਿੱਤੀ ਗਈ ਹੈ ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿੱਤੀ ਗਈ ਹੈ ਲੋਕ ਪਰੇਸ਼ਾਨ ਵੀ ਹੋ ਰਹੇ ਨੇ ਤੁਹਾਡੀਆਂ ਮੰਗਾਂ ਵੀ ਨਹੀਂ ਸੁਣੀ ਜਾ ਰਹੀਆਂ ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਹੋਰ ਲੰਬਾ ਸੰਘਰਸ਼ ਕੋਈਹੋ ਸਕਦਾ ਤਿੱਖਾ ਕੋਈ? ਦੇਖੋ ਅਸੀਂ ਕੱਲ੍ਹ ਮੁੱਖ ਮੰਤਰੀ ਦੀ ਜਿਹੜੀ ਫਾਰਮ ਹਾਊਸ ਆ ਸਿਸਵਾਂ ਦੇ ਵਿੱਚ ਉਹਦਾ ਘਰਾਓ ਕਰਨ ਜਾ ਰਹੇ ਹਾਂ। PRTC ਦੇ ਪਨਬਸ ਦਾ ਤਕਰੀਬਨ 7600 ਕੰਮ ਹੈਗਾ ਜਿਹੜਾ ਅਸੀਂ ਉਹਨਾਂ ਦਾ ਸਿਸਵਾਂ ਫਾਰਮ ਹਾਊਸ ਦਾ ਘਰਾਓ ਕਰਕੇ ਅਣਮਿੱਥੇ ਸਮੇਂ ਲਈ ਉੱਥੇ ਬੈਠਾਂਗੇ। ਦੇਖੋ ਤੁਸੀਂ ਆਪ ਤੌਰ 'ਤੇ ਵੀ ਦੇਖ ਰਹੇ ਹੋ ਕਿ ਦੇਖੋ ਬੱਸਾਂ 'ਚ ਕੀ ਹਾਲ ਆ
लोग मुश्किल आ रही है लोगों को। असी जिहड़ा इह साडा रोस आ आम लोगों के विच लैके जावांगे तां जो जदों इह वोटां मंगण वाले घरां च जाणगे तां आम लोग इन्हां तों सवाल पुछणगे। किन्ने जिहड़े मुलाजम इस टाइम जिहड़े बैठे हुए हड़ताल दे उप्पर पूरे पंजाब की गल करिए तां पूरे पंजाब दे विच पंजाब रोडवेज दे 18 ते 9 डिपू PRTC दे कुल मिला के 7600 कच्चा काम आ जिहड़ा अज्ज हड़ताल ते। ਅਤੇ ਜੇ ਹੁਣ ਤੁਸੀਂ ਲੰਬੇ ਸਮੇਂ ਦੀ ਆਹ ਜਿਹੜੀ ਹੜਤਾਲ ਦੀ ਤੁਸੀਂ ਗੱਲ ਕਰ ਰਹੇ ਹੋ ਅੱਗੇ ਵੀ ਚਲੋ ਤੁਸੀਂ ਕਹਿੰਦੇ ਵੀ ਅਸੀਂ ਘਰਾਓ ਕਰਾਂਗੇ ਲੋਕ ਇਸ ਦੇ ਨਾਲ ਜਿਹੜਾ ਪ੍ਰਾਈਵੇਟ ਬੱਸਾਂ ਜਿਹੜੀਆਂ ਚੱਲ ਰਹੀਆਂ ਹਨ ਉਹਨਾਂ ਨੂੰ ਫਾਇਦਾ ਹੋ ਰਿਹਾ? ਬਿਲਕੁਲ ਜੀ, ਦੇਖੋ ਤੁਸੀਂ ਆਪ ਦੇਖੋ ਅੱਜ ਰੋਡਵੇਜ਼ ਦੀ ਅਤੇ PRTC ਦੀਆਂ 10% ਬੱਸਾਂ ਰੋਡ 'ਤੇ ਨੇ ਅਤੇ ਬਾਕੀ ਜਿਹੜੀਆਂ ਬੱਸਾਂ ਨੇਗੀਆਂ ਉਹ ਪ੍ਰਾਈਵੇਟ ਚੱਲ ਰਹੀਆਂ ਨੇ ਅਤੇ ਇਹੀ ਤਾਂ ਸਰਕਾਰ ਦੀ ਮਨਸ਼ਾ। ਸਰਕਾਰ ਨੂੰ ਇਹ ਮੁਲਾਜ਼ਮ ਰੈਗੂਲਰ ਕਰਨੇ ਕੋਈ ਔਖੇ ਨਹੀਂ ਆ, ਨੀਅਤ ਅਤੇ ਨੀਤੀ ਦੋਨੇ ਮਾੜੀਆਂ ਨੇ। ਨਹੀਂ ਸਰਕਾਰ ਇਹ ਤੁਹਾਡੀ ਮੰਗਾਂ ਸੁਣ ਕੇ ਨਹੀਂ ਰਹੀ, ਤੁਹਾਨੂੰ ਕੀ ਲੱਗਦਾ ਪਿੱਛੇ ਕਾਰਨ ਕੀ, ਤੁਸੀਂ ਮੇਨ ਕਾਰਨ ਕੀ ਮੰਨਦੇ ਹੋ? ਕਾਫੀ ਲੰਬੇ ਸਮੇਂ ਤੋਂ ਤੁਸੀਂ ਵੀ ਪ੍ਰੋਟੈਸਟ ਕਰਦੇ ਆ ਰਹੇ ਹੋ। ਬਿਲਕੁਲ ਜੀ, ਨੀਅਤ ਅਤੇ ਨੀਤੀ ਦੋਨੇ ਮਾੜੀਆਂ ਨੇ, ਮੈਂ ਉਹੀ ਗੱਲ ਕਰ ਰਿਹਾ ਸੀ। ਪੱਕੇ ਕਰਨ ਦੀ ਨੀਅਤ ਨਹੀਂ ਆ, ਨੀਤੀਆਂ ਜਿਹੜੇ ਨੀਤੀ ਘਾੜੇ ਨੇ। ਮੋਨਟੇਕ ਸਿੰਘ ਆਲੂਵਾਲੀਆ ਉਹ ਕਹਿੰਦਾ ਤੁਸੀਂ ਸਰਕਾਰੀ ਅਦਾਰੇ ਹੀ ਬੰਦ ਕਰ ਦਿਓ। ਤੁਸੀਂ ਪਿੱਛੇ ਜੇ ਜਦੋਂ COVID-19 ਦੇ ਦੌਰਾਨ ਆਰਥਿਕ ਸੰਕਟ ਜਿਹੜਾ ਆਇਆ ਸੀ ਪੰਜਾਬ ਸਰਕਾਰ ਨੂੰ, ਉਹਦੇ 'ਚ ਉਭਾਰਨ ਲਈ ਇਹਨਾਂ ਨੇ ਇੱਕ ਅਰਥਸ਼ਾਸਤਰੀ ਮੋਨਟੇਕ ਸਿੰਘ ਆਲੂਵਾਲੀਆ ਨੂੰ ਹਾਇਰ ਕੀਤਾ। ਉਹ ਆਪਦੀ ਰਿਪੋਰਟ ਬਣਾ ਕੇ ਦਿੰਦਾ, ਉਹ ਐਡਾ ਤਕੜਾ ਅਰਥਸ਼ਾਸਤਰੀ ਆ, ਉਹ ਰਿਪੋਰਟ ਕੀ ਦਿੰਦਾ? ਉਹ ਕਹਿੰਦਾ ਜੀ ਸਰਕਾਰੀ ਅਦਾਰੇ ਬੰਦ ਕਰ ਦਿਓ, ਸਰਕਾਰੀ ਮੁਲਾਜ਼ਮ ਨਾ ਰੱਖੋ, ਪ੍ਰਾਈਵੇਟਾਈਜੇਸ਼ਨ ਕਰ ਦਿਓ ਸਾਰੇ ਮਹਿਕਮਿਆਂ ਦੀ। ਮੈਂ ਉਸ ਭਲੇ ਪੁਰਸ਼ ਨੂੰ ਪੁੱਛਣਾ ਚਾਹੁੰਦਾ ਕਿ ਸਾਨੂੰ ਤਨਖਾਹ ਮਿਲਦੀ ਆ 12,000, ਇੱਕ MLA ਨੂੰ ਮੋਬਾਈਲ ਪੱਤਾ ਮਿਲਦਾ 30,000 ਰੁਪਈਆ, ਜਦਕਿ ਅੱਜ 500 ਰੁਪਈਆ ਮੋਬਾਈਲ 'ਚ ਪਲਾਓ ਅਤੇ 3 ਮਹੀਨੇ ਦੀ ਜਿੰਨੀ ਅਨਲਿਮਿਟਡ ਕਾਲਿੰਗ ਕਰੀ ਚਲੋ, ਅਨਲਿਮਿਟਡ ਡਾਟਾ ਯੂਜ਼ ਕਰੋ, ਉਹਨਾਂ ਨੂੰ ਤਾਂ 30,000 ਰੁਪਈਆ ਮੋਬਾਈਲ ਪੱਤਾ ਮਿਲ ਰਿਹਾ। ਦੂਜੇ ਪਾਸੇ ਅਸੀਂ ਜਿਹੜੇ 24-24 ਘੰਟੇ ਡਿਊਟੀਆਂ ਕਰਦੇ ਹਾਂ, ਸਾਨੂੰ 12,000 ਤਨਖਾਹ ਮਿਲ ਰਹੀ ਆ। ਕਿੱਥੇ ਸੀ ਉਹ ਅਰਥਸ਼ਾਸਤਰੀ? ਇੰਨਾ ਪੜ੍ਹਿਆ ਲਿਖਿਆ ਪੋਲੀਟੀਕਲ ਆਪਣਾ ਇਕਨੋਮਿਕਸ ਦਾ ਇੰਨਾ ਮਾਹਿਰ ਆ, ਉਹਨੂੰ ਇਹ ਨਹੀਂ ਦੇਖਿਆ ਵੀ ਹਾਂ ਜਿਹੜੇ MLA ਨੇ ਇਹ ਖਜ਼ਾਨੇ 'ਤੇ ਬੋਝ ਨੇ। ਜਦੋਂ ਟੋਇਟਾ ਕੈਮਰੀਆਂ ਗੱਡੀਆਂ ਦੀ ਖਰੀਦ ਕਰਨੀ ਹੁੰਦੀ ਆ, ਉਦੋਂ ਕੈਬਨਿਟ ਦੀ ਇੱਕ ਮੀਟਿੰਗ ਕਰਦੇ ਆ, ਮਤਾ ਪਾਸ ਕਰਕੇ ਟੋਇਟਾ ਕੈਮਰੀਆਂ ਗੱਡੀਆਂ ਖਰੀਦ ਕੀਤੀ ਜਾਂਦੀਆਂ ਨੇਗੀਆਂ। ਅਤੇ ਅੱਜ ਜਦੋਂ ਲੋਕਾਂ ਨੂੰ ਸਹੂਲਤ ਦੇਣ ਦੀ ਗੱਲ ਆਉਂਦੀ ਆ ਤਾਂ ਪੰਜਾਬ ਰੋਡਵੇਜ਼ ਵਿੱਚ ਬੱਸਾਂ ਦੀ ਗੱਲ ਆਉਂਦੀ ਆ। 1984 ਵਿੱਚ ਸਾਡੇ ਕੋਲ 2,407 ਬੱਸਾਂ ਦਾ ਫਲੀਟ ਸੀ, ਅੱਜ ਘੱਟ ਕੇ 200 ਦਾ ਰਹਿ ਗਿਆ। ਕਿਉਂ ਨਹੀਂ ਕੈਬਨਿਟ ਦੀ ਮੀਟਿੰਗ ਬੁਲਾਉਂਦੇ? ਕਿਉਂ ਨਹੀਂ ਬੱਸਾਂ ਦੀ ਗਿਣਤੀ ਵਧਾਉਂਦੇ? ਅੱਜ ਜਿਹੜੀ ਪੰਜਾਬ ਦੀ ਪਾਪੂਲੇਸ਼ਨ ਆ, ਇਹਨੂੰ ਸਹੂਲਤ ਦੇਣ ਵਾਸਤੇ ਘੱਟੋ ਘੱਟ 10,000 ਬੱਸ ਦੀ ਲੋੜ ਆ। ਕਿਉਂ ਨਹੀਂ ਬੱਸਾਂ ਪਾਉਂਦੇ? ਇਹ ਕਹਿੰਦੇ ਘਾਟਾ ਪੈ ਗਿਆ। ਜੇ ਇਹ ਘਾਟੇ ਵਾਲਾ ਬਿਜ਼ਨਸ ਆ ਤਾਂ ਬਾਦਲ ਦੀਆਂ 30 ਤੋਂ ਉੱਤੇ 1500 ਬੱਸਾਂ ਕਿਵੇਂ ਹੋ ਗਈਆਂ? ਇਹ ਤਾਂ ਘਾਟੇ ਵਾਲਾ ਬਿਜ਼ਨਸ ਆ, ਟਰਾਂਸਪੋਰਟ ਦਾ ਘਾਟੇ ਵਾਲਾ ਸੌਦਾ ਹੈਗਾ। ਕਿਵੇਂ ਪ੍ਰਾਈਵੇਟ ਟਰਾਂਸਪੋਰਟਰ ਨਿਤ ਨਵੀਆਂ ਗੱਡੀਆਂ ਪਾ ਰਹੇ ਨੇ? ਕਿਉਂ ਪਰ ਜਿਹੜੀ ਪੰਜਾਬ ਰੋਡਵੇਜ ਦੇ PRTC ਆ, ਕਿਉਂ ਮੰਦੀ 'ਚ ਜਾ ਰਹੀ ਆ? ਕਿਉਂਕਿ ਨੀਤੀਆਂ ਮਾਰੀਆਂ, ਨੀਅਤ ਅਤੇ ਨੀਤੀਆਂ ਦੋਨੇ ਮਾਰੀਆਂ ਨੇ। ਇਸੇ ਕਰਕੇ ਜਿਹੜੀ ਆ ਮੁੱਖ ਮਹੀਨੇ ਇਹਨਾਂ ਦੀ ਸੋਚ ਆ ਗਈ, ਇਹਨਾਂ ਅਦਾਰਿਆਂ ਨੂੰ ਖਤਮ ਕਰਨਾ। ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਦੁਬਾਰਾ ਦਿਖਾਉਂਦੇ ਹਾਂ, ਲੁਧਿਆਣੇ ਦੇ ਬੱਸ ਸਟੈਂਡ ਦੀ ਤਸਵੀਰਾਂ, ਜਿੱਥੇ ਕਿ ਜਿਹੜੇ ਬੱਸ ਮੁਲਾਜ਼ਮ ਨੇ ਜਿਹੜੇ ਆਪਣੇ ਹੜਤਾਲ 'ਤੇ ਬੈਠੇ ਹੋਏ ਨੇ। ਤਸਵੀਰਾਂ ਲਗਾਤਾਰ ਤਸਵੀਰਾਂ ਹੜਤਾਲ ਕਰ ਦਿੱਤੀ ਗਈ ਆ ਮੁਲਾਜ਼ਮਾਂ ਵੱਲੋਂ, ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿੱਤੀ ਗਈ ਹੈ। ਤਸਵੀਰਾਂ ਲੁਧਿਆਣਾ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਪਰ ਇਹਨਾਂ ਦਾ ਕਹਿਣਾ ਜਿਨ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਹ ਹੜਤਾਲ ਲਗਾਤਾਰ ਚੱਲਦੀ ਰਹੇਗੀ। ਲੁਧਿਆਣਾ ਤੋਂ ਲਖਵਿੰਦਰ ਸਿੰਘ, ਪੰਜਾਬੀ ਲੋਕ ਚੈਨਲ।